लो जी सारा कुछ खत्म होया होया मोस्टली प्रोड्यूस ग्रोसरी स्टोरां ते उधरों चीज़ां पईयां ने थोड़ियां जिहियां ते वो अज उड़ जानियां ने। ये स्टोर सिर्फ 4 घंटे लई खुलिया ते हुण दोबारा फिर इधर भचीकड़ कहंदे फिर पैन लग जाने। इत्थे 150-200 बंदा वेट करदा सीगा। बाकी लोगों ने पार्किंगां ते लाइयां, भाजी किते डरदे आ। वाह एडा भैड़ा लगता बंद ही नहीं। हाँ जी की कहना चाहते हो? चका दे नहीं पहुंचा जाना। एक तो घबरा, सबसे पहले तो घबराना नहीं, पर जेड़े हिसाब नाल गड्डियां स्लिप होंदियां वीरे मैनू घबराण दे। ये है जी टैंकी जी भाखण की तैयारी है। रेडी इत्थे ही लादा भाजी। खोलता दे नू दब दे। स्टोरेज क्लोज। ओ चल कोई नहीं, आज दे तां लोकी फ्रीज होए ठोणे ही नहीं कोल ने। दो शॉट ला एनर्जी च आउंदा। ओ बिल्कुल भाजी ना आ बंद करी बैठे की कह सकदे कुछ नहीं। चल आपां नूं गुरु महाराज दी किरपा नाल दुੱਧ मिल गया। भुखे मरदे मर जांगे। चत चाह बना नहीं मरदा। की कहना भाजी? महंगा मतलब मातरेड़ी वाह वाटर दी नहीं प्रॉब्लम आ सकदी किसे। टैक्सस दे विच मैनूं लगदा किन्ने 20 सालां बाद भाजी तुसीं कहना चाहोगे 20 सालां बाद कड़मस पिया है जां आपां तो कदों बाहला छोटे को पहली बार सी पहली बार। अवें चेते आ उदों थानूं भी माड़ा माड़ा चेते तां होना, सुरत तां सीगी उदों कि नहीं? सट लगी दिमाग दे बाहर उदों भुल गया सी, पर अज मैनूं ओह चीज दोबारा याद दसदा ही मेरी। हाय हो रब्बा आ सरो लोकां लई तां बहुत वैदर खराब है ना, मेरे लिए मेरी याद आ ते दोबारा लिआंदी आ चीज ने। कह सकते नहीं भाजी आई आ ओ सारे लिखे कि बचो जिन्ना बार लिखिया टाइम ना दारू स्टार्ट करो। स्नो वॉच फॉर रोड का टाइम भी लिखे हुए। आहो छोटे अक्षरां च लिखे हुए। ओ देखो पुलिस वाला फ्री वे ते खड़ा की जिंदगी दी बंद ही करता जमाई। गल कुछ नहीं, इत्थे जेड़ा चढ़ गया उन्हें ठोकना है। स्कूल स्काल बंद ने जवाकां दे मेरे वीरो। कौन हैगा भाई यार स्टेडियम गेम नाल स्कूल आ भाजी। जे तू कते गया होवे तां तैनूं पता होवे गेमां हुंदियां इत्थे। ਅਸੀਂ स्टेडियम आ सॉरी भाजी। ਇਹ ਆ ਟੈਕਸਸ ਦੇ ਹਾਲਾਤ ਬਾਈ। ਸਟਾਰਮ ਪੂਰੀ ਯੂਰੀ ਪੂਰੀ ਇਹਨੂੰ ਸਾਰਾ ਕੁਝ ਕਹਿ ਰਹੇ ਨੇ ਵੀਰੇ। ਫ੍ਰੀ ਵੇ ਕੋਈ ਨਹੀਂ ਚੱਲਦਾ। ਤੇਲ ਆਪਦਾ ਪਿੱਛੋਂ ਭਰਾ ਕੇ ਆਇਓ ਸਾਰੇ ਜਾਣੇ। ਫ੍ਰੀ ਵੇ ਜਮਾ ਪਿੱਛੋਂ ਕਿੱਥੋਂ ਟੈਕਸ ਤੋਂ ਹੋਰ ਸਟੇਟ ਆ ਕਿਹੜੀ ਕੋਈ। ਅੱਛਾ ਕਿੱਧਰੋਂ ਐਂਟਰ ਉਹ ਵੀ ਫੱਕ ਲਿਆ ਕੰਮ। ਉਹ ਅੱਛਾ ਜੀ ਫਿਰ ਕਹਿਣਾ ਮਤਲਬ ਕਿੱਥੇ ਦੇਖ ਦੇਖ ਝੰਡੇ ਸਿੱਧੇ ਕੀਤੇ ਪਏ। ਵਾਓ ਇੰਨੀ ਹਵਾ ਚੱਲ ਰਹੀ ਆ ਚਾਚਾ। ਵਾਓ ਸਟਾਰ ਬੱਕ ਵੀ ਹੌਲੀ ਯਾਰ ਮਗਰ ਤੂੰ ਡਿਸਟੈਂਸ ਰੱਖ। ਮੈਨੂੰ ਪਤਾ ਵਾ ਡਰਾਈਵ ਮੈਂ ਕਰ ਰਿਹਾ ਕਿ ਤੂੰ ਗੱਡੀ ਦੀਆਂ ਰਜਿਸਟ੍ਰੇਸ਼ਨ ਐਕਸਪਾਇਰ ਹੋਈਆਂ ਮੁੜ ਕੇ ਤਾਂ ਤੂੰ ਤਾਂ ਖੱਟਾ ਜਿਹਾ ਮੂੰਹ ਕਰਕੇ ਕਹਿਣਾ ਆ ਕੀ ਹੋ ਗਿਆ। ਵਾਓ ਗॉड डैम ਕਰਦੇ ਕਹਿੰਦੇ ਨਾ ਲਾ ਦੱਸ ਨਹਾਉਣ ਵਾਲਾ ਮੌਸਮ ਹੈ ਇਹ ਮਤਲਬ ਹੀ ਨਹੀਂ। ਓ ਵਾਓ ਵਾਓ ਦੇਖੀ ਬਚਾ ਇਧਰ ਨੂੰ ਔਖੀ ਜੀ ਦੇਖਦੀ ਆ। ਡਰਾਈਵਰ ਵਧੀਆ ਡਰਾਈਵਰ ਆ। ਇਹਨੂੰ ਪਤਾ ਨਹੀਂ ਜੀ ਕਿਤੇ ਵਿੱਚ ਵੱਜੀ ਨਾ ਖੁਰਚਣਾ .com ਤੋਂ ਖੁਰਚਣਾ ਲੱਭਣਾ ਪੈਣਾ। ਗॉड डैम ਓ ਮਾਈ गॉड ਕੀ ਬਣੂ ਇਹ ਤੇਰੇ ਹਿਸਾਬ ਨਾਲ ਵੀ ਜਾਣੀ ਜੇ ਜੋ ਧਰਤੀ ਵਾਲਾ ਗੋਲਾ ਹੈ ਇਸ ਕਾਂਤੋਂ ਤਾਂ ਆ ਗਿਆ ਜਾਂ ਹੌਲੀ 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 ਘੂਮ ਜਾਂਦਾ ਘੂਮ ਭਾਜੀ ਕਿਤੇ ਡਰਦੇ ਆ ਬਈ। ਵਾਓ ਨਾ ਉਹ ਨਾ ਰਹੀਆਂ ਖਰਾਕਾਂ ਨਾ ਉਹ ਜ਼ੋਰ ਜਵਾਨੀ ਦੇ। ਚਿੜੀਆਂ ਦੇਖੀ ਕਿਵੇਂ ਝੂਮ ਰਹੀਆਂ।
ਇੰਜੋਏ ਕਰਦੀਆਂ ਨੇ ਚਿੜੀ ਵਿਚਾਰੀ, ਚਿੜੀਆਂ ਵਿਚਾਰੀਆਂ, ਪੰਛੀਆਂ ਦਾ ਕੀ ਬਣੂ ਹਨਾ ਓਏ? ਕੀ ਬਣੂ ਦੁਨੀਆ ਦਾ ਤਾਂ ਚੱਲ ਕੀ ਬਣਨਾ, ਪਰ ਜਿਹੜੇ ਵਿਚਾਰੇ ਯਾਰ ਪੰਛੀ ਪੁੰਛੀ ਨੇ, ਕੁਦਰਤ ਵੀਰੇ, ਕੁਦਰਤ ਯਾਰ ਇਹਨਾਂ ਲਈ ਭਾਈ ਆ ਵੀ ਤੁਬਕਾ ਬੂੰਦ ਆਪਦਾ ਹੌਲੀ ਹੌਲੀ ਪੀਂਦੀਆਂ ਰਹਿਣ, ਇਹਨਾਂ ਲਈ ਪਾਣੀ ਦੀ ਘਾਟ ਸੀ। ਤੇ ਵਿਚਾਰੀਆਂ ਸਨੋ ਚੱਕ ਕੇ ਉਹ ਪਗਲਾਈ ਜਾਂਦੀਆਂ ਹੋਣਗੀਆਂ ਵੀ ਆਹ ਲਣਿਆਂ ਚ। ਲਓ ਜੀ ਘਰ ਵਾਲੀ ਸਟਰੀਟ ਜਮਾਂ ਹੀ ਖੁੱਲੀ ਆ, ਮੜੀ ਦੇਖ ਤਾਂ ਚਾਵੜ ਜੀ ਕਰਕੇ ਮਤਲਬ ਹੀ ਨਹੀਂ ਬਣਦਾ। ਉੱਥੇ ਕਰ ਸਕਦੇ ਨੇੜੇ ਜਾ ਕੇ, ਥੋੜਾ ਹੋਰ ਲਾਗੇ ਜਦੋਂ ਤੱਕ ਬੰਦਾ ਧੱਕਾ ਜਿਹਾ ਲਾ ਕੇ ਗੱਡੀ ਅੰਦਰ ਕਰ ਲੈਣਾ। ਕੈਟਲੀਟਰ ਪਿਆ ਆਪਣਾ ਪੂਰਾ, ਕੈਟਲੀਟਰ ਦੀ ਬੋਰੀ ਸਾਡੀ ਰੱਖੀ ਹੋਈ ਆ। ਦੇਖ ਲੈ ਇਹਨੂੰ ਦੇਖ ਲੈ, ਗੱਡੀਆਂ ਦਾ ਉੱਤੋਂ ਸਾਫ਼ ਤਾਂ ਕਰ ਲਓ, ਕਿਸੇ ਹੋਰ ਦਾ ਨੁਕਸਾਨ ਕਰੋਗੇ ਤੂੰ। ਉਦੋਂ ਵਾਲਾ ਕੰਮ ਨਹੀਂ ਹੋਇਆ ਨਾ, ਬਸ ਉਹ ਕੰਮ ਨਹੀਂ ਬਾਬਾ ਜੀ, ਉਹ ਤਾਂ ਨਾ ਹੋਣਾ ਨਾ ਹੋਏ। ਵਾਓ ਵਾਟ ਆ ਨੇਬਰਹੁੱਡ ਮੈਨ। ਤੇਰੇ ਹਿਸਾਬ ਨਾਲ ਚੱਲ ਹਿਸਾਬ ਕਿਤਾਬ ਤਾਂ ਤੇਰਾ ਵੀ ਸਹੀ ਨਹੀਂ ਹੁੰਦਾ। ਵਾਓ ਬਾਕੀ ਗੱਲਾਂ ਬਾਅਦ ਚ ਸੋਹਣੀਆਂ, ਪਹਿਲਾਂ ਸਰਦਾਰ ਆ, ਇਹਨੇ ਵੀ ਸਨੋਆਂ ਸਾਫ਼ ਨਹੀਂ ਕੀਤੀਆਂ। ਗੱਲ ਕੁਛ ਨਹੀਂ, ਇਹਨੇ ਠੋਕਣਾ, ਇਹਨੇ ਠੋਕਣਾ। ਲਓ ਜੀ ਆ ਦੇਖੋ, ਉਹ ਦੇਖ ਓ ਮਾਈ ਗॉड, ਰਿਚ ਗਾਇਸ ਆ ਦੇਖੋ, ਦੇਖ ਇਹਨੇ ਬਿਮਾਰ ਹੋਣ ਦਾ ਕੋਈ ਟੈਨਸ਼ਨ ਨਹੀਂ ਇਹਨਾਂ ਨੂੰ, ਪਤਾ ਲੱਗਣਾ ਕੋਈ। ਦੇਖ ਸਨੋ ਬਾਲ ਬਣਾਈ ਖੇਡਦੇ, ਦੇਖ ਉਹ ਦੇਖ ਲੱਗੇ ਹੋਏ, ਮੈਂ ਨਹੀਂ ਕਟਾ ਪਰ ਇਹਨਾਂ ਦੇ ਆਏ ਹੋਇਆ, ਇਹਨਾਂ ਦੇ ਦੂਰੋਂ ਵਾਓ ਗॉड ਡੈਮ ਕੰਮ ਕੀਤਾ ਪਿਆ। ਉਹ ਨਹੀਂ ਇੱਧਰ ਵੀ ਲੱਗੇ ਹੋਏ, ਨਹੀਂ ਤਾਂ ਕਰੋਨਾ ਹੋਇਆ ਸੀ, ਇੱਧਰ ਵੀ ਲੱਗੇ ਹੋਇਆ। ਵਾਓ ਆਪਣਾ ਟੱਪਰ ਵੀ ਕੱਢ ਕਰੇ, ਕਾ ਲਾ ਕੇ ਗਰਾਜ ਖੋਲ ਦੋ, ਗੱਡੀ ਬੈਕ ਜਾਣ ਦੇ ਯਾਰ। ਕਾਹਦੇ CDL ਡਰਾਈਵਰ ਆ ਤੁਸੀਂ? ਕਲਾਕਾਰੀ ਨਾ ਦਿਖਾਈ, ਕੋਈ ਕਲਾਕਾਰੀ ਨਾ ਦਿਖਾਈ ਮੇਰਾ ਵੀਰ। ਪਿੰਡ ਆ ਕੇ ਤਾਂ ਚਾਵੜੇ ਮਰਵਾ ਜਾਂਦੀ ਆ। ਮੇਰੀ ਡੇਕ ਸੁੱਕ ਗਈ ਯਾਰ, ਲੈ ਕਿਉਂ? ਖੜ ਜਾ ਹੁਣ, ਫਿਰ ਤਜਰਬਾ ਦੇਖਣਾ, ਕੈਟਲੀਟਰ ਕੱਢਣ ਦੇ ਮੈਨੂੰ, ਨਾਲੇ ਪਤਾ ਲੱਗ ਜੂ ਵੀ ਕਿਹੜੇ ਭਾਅ ਵਿਕਦੀ। ਹੌਲੀ ਹੌਲੀ, ਕਈ ਵਾਰ ਮਗਰ ਨੂੰ ਵੀ ਨਹੀਂ ਬ੍ਰੇਕ ਲੱਗਦੇ ਹੁੰਦੇ। ਖੋਲ ਗਰਾਜ ਆ ਕੇ, ਗਰਾਜ ਖੋਲਣਾ, ਸ਼ੀਸ਼ਾ ਚੱਕਦੇ ਪਹਿਲਾਂ। ਉਹ ਤੱਦੀ ਭਾਈ 4x4 ਲਾ ਲੈਣ ਦੇ ਮੈਨੂੰ। ਓਏ ਹੋਏ ਹੋਏ ਕਿੰਨੀ ਕਿਸਮਤ ਚੰਗੀ ਓ ਬਾਬੇ, ਪੈਰਾਂ 'ਚ ਕਿਸੇ ਦਾ ਬਟੂਆ ਪਿਆ, ਥੋੜੀ ਪੈਂਦੀ ਤਾਂ ਮੇਰੇ ਹੀ। ਹਾਈ ਰਿੰਬਾਸ ਭਾਈ, ਗੋਡਿਆ ਪਹਿਲਾਂ ਚੈੱਕ ਕਰਨਾ ਚਾਹੀਦਾ। ਜਿਵੇਂ ਕਿ ਤੁਸੀਂ ਦੇਖ ਰਹੇ ਹੋ, ਵਾਓ ਆ ਜਾ, ਖੁੱਲ ਗਿਆ। ਅਮਾ ਜੀ ਅੰਦਰ ਹੀ ਰਹੋ। ਲੈ ਬਈ, ਓਏ ਇੱਧਰ ਨੂੰ ਰੱਖ ਮਾੜੀ ਜੀ, ਉਧਰ ਨੂੰ ਰੱਖ, ਉਧਰ ਨੂੰ। ਕੋਈ ਮੈਨੂੰ ਨਾ ਥੱਲੇ ਲੈ ਲਈ। ਸਹੀ ਆ, ਗੋਡਿਆ ਗੋਡਿਆ, ਆਉਣ ਦੇ ਆਉਣ ਦੇ, ਕੱਢ ਜਾ, ਇੱਧਰ ਵੀ ਦੇਖ ਲੈਣ ਦੇ, ਆਉਣ ਦੇ ਗੋਡਿਆ। ਸਹੀ ਆ, ਚੱਕ ਦੇ ਦੇ ਕਿਹੜਾ। ਉਹ ਤੇਰੇ ਸਦਕੇ ਬਹੁਤ ਹੋਰ ਆਉਣ ਦੇ, ਮਾੜੀ ਕੋਈ ਨਹੀਂ, ਦੁੱਧ ਮਿਲ ਗਿਆ ਬਈ, ਜਿਹਦੇ ਕਰਕੇ ਹੀ ਭੱਜੇ ਫਿਰਦੇ ਸੀ। ਬਸ ਰੋਕ ਲਾ ਵਾ, ਚਲਾਉਣਾ ਤਾਂ ਤੂੰ, ਪਰ ਕਾਲੀ ਕਾਲੀ ਕਾਹਤੋਂ ਆ? ਬਸ ਤੂੰ ਆਪਦਾ ਨਾਲ ਬਹਿ ਜਾ, ਨਾ ਬਾਲੀ ਗੱਲ ਜੇ ਦੇਖਣਾ ਬਾਹਰ ਦੇਖ ਲੈਂਦੇ ਆ, ਫਿਰ ਇੱਕ ਇੱਕ ਹੱਥ ਦੇਖੀਓ, ਫਿਰ ਥਪੜੋ ਥਪੜੀ। ਆਹ ਜਿਹੜੀ ਚੀਜ਼ ਪੈ ਰਹੀ ਆ ਵੀਰੋ ਟੈਕਸਸ ਦੇ ਵਿੱਚ, ਆਹ ਡੇਂਜਰ ਆ। ਬਾਕੀ ਇਹ ਮੇਰੇ ਭਰਾ ਬਾਹਲੀ ਜਾਣਕਾਰੀ ਦਊਗਾ। ਕੋਈ ਡੇਂਜਰ ਡੂੰਜਰ ਨਹੀਂ ਹੈਗੀ, ਉਹਦੇ ਹੀ ਡਰਾਈਵ ਆਪਦੇ ਤੁਹਾਡੇ ਆਪ ਦੇ ਹਿਸਾਬ ਨਾਲ ਕਹਿੰਦਾ, ਤੁਸੀਂ ਡਰ ਕੇ ਚਲਾਓਗੇ ਛੇਤੀ ਮਰੋਗੇ। ਜੇ ਤੁਸੀਂ ਬਿਨਾਂ ਡਰੇ ਤੋਂ ਚਲਾਓਗੇ ਉਦੋਂ ਛੇਤੀ ਮਰੋਗੇ।
ਹੁਣ ਤੁਸੀਂ ਆਪ ਚੂਜ਼ ਕਰ ਲਓ, ਛੇਤੀ ਮਰਨਾ ਹੌਲੀ ਇਹ ਮਰਨਾ। ਭਾਜੀ ਵੈਦਰ ਵਾਲਿਆਂ ਨਾਲ ਲੱਗਿਆ ਹੁੰਦਾ ਸੀ ਪਹਿਲਾਂ, ਇਹ ਉਹਨਾਂ ਨੇ ਆਹੀ ਗੱਲੋਂ ਕੱਢਿਆ ਇਹਨੂੰ। ਆਨੇ ਲਓ ਜੀ, ਅਸੀਂ ਚੱਲੇ ਹੁਣ ਟਰੱਕ ਸਟਾਰਟ ਕਰਨ। ਜੇ ਹੋ ਗਿਆ ਤਾਂ ਹੋ ਗਿਆ, ਨਹੀਂ ਤਾਂ ਫਿਰ ਉਹ ਕੰਮ। ਓਏ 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 ਪਾਣੀ ਦੇਖ ਕੇ ਵਾਓ। ਆਏ ਕਈ ਵਾਰ ਤਾਲਾ ਸਵਾਦ ਜਿਹਾ ਹੁੰਦਾ ਨਾ ਪਾਣੀ ਉੱਤੇ, ਜਿਹੜੇ ਸਵਾਦ 'ਚ ਬੰਦਾ ਠੋਕਦਾ। ਭਾਈ ਨੂੰ ਦੇਖ ਨਹੀਂ ਰਿਹਾ ਮੁਰੇ। ਆਹ ਲੋਕਾਂ ਦੇ ਨਜ਼ਾਰੇ, ਜਿਨ੍ਹਾਂ ਦਾ ਰੈਂਚ ਹਾਊਸ ਆ ਟੈਕਸਸ 'ਚ ਨਾ, ਆ ਜਾਂਦਾ ਰੋਡ। ਇਹ ਫਾਗਣ ਸਿਉਂਗਾ ਘਰ ਵਿਚਾਲੇ ਆ ਦਰਖਤਾਂ ਦੇ, ਉਹਦੇ ਰੈਂਚ ਹਾਊਸ। ਵਾਓ ਕਿੰਨਾ ਬਿਊਟੀਫੁਲ ਲੱਗਦਾ ਨਾ। ਤੈਨੂੰ ਵੀ ਲੱਗਦਾ ਕਿ ਮੈਨੂੰ ਵੀ ਲੱਗ ਰਿਹਾ? ਇੰਨੇ ਲੱਗਦਾ ਇਹ ਬੰਦ। ਉਹ ਦੇਖ ਦੇਖ, ਵਾਓ। ਕਿਉਂ ਮੰਨਦਾ ਪਾਣੀ ਨੂੰ? ਇੱਥੋਂ ਪਤਾ ਲੱਗਦਾ ਸਰਕਾਰਾਂ ਹੀ ਬਕਾਉਂਦੀਆਂ ਨੇ। ਮੁੜਨਾ ਉਹਨੇ, ਮੁੜਨਾ ਹੌਲੀ ਹੌਲੀ। ਸ਼ੀਸ਼ੇ ਸਾਫ਼ ਕਰ ਛੇਤੀ, ਫੌਰਨ ਸ਼ੀਸ਼ਾ ਸਾਫ਼ ਕਰ ਦੇ। ਵਾਓ ਇਹ ਤਾਂ ਰਹਿ ਨਹੀਂ ਦਿੰਦਾ। ਹੋ ਜ਼ਿੰਦਗੀ ਟਰੱਕਾਂ ਵਾਲਿਆਂ ਦੀ ਇਹ ਕਮਾਲ, ਸੜਕਾਂ ਤੇ ਲੰਘ ਜਾਂਦਾ ਹਾੜ ਤੇ ਸਿਆ। ਆਹ ਡੇਂਜਰ ਆ ਜਿਹੜੀ ਹੁਣ ਪੈ ਰਹੀ ਆ। ਕੋਈ ਆਹ ਪੈ ਗਈ ਤੂੰ ਨੇ 4-5 ਚੂਹੇ ਕੱਢ ਲਾ ਭਰਾਵਾ ਪਹਿਲਾਂ। ਹਾਂ ਇਹ ਤਾਂ ਤੈਨੂੰ ਦੱਸਿਆ ਵੀ। ਇਹਨੇ ਚੱਕਣਿਆ ਫੱਟੇ। ਫੱਟੇ ਤਾਂ ਨਹੀਂ ਚੱਕਦੀ, ਗਾਡਰੇ ਚੱਕੋ ਇਹਦਾ। ਪੰਗਾ ਫਰੀ ਵੇ ਬੰਦ ਕੀਤੇ ਹੋਏ ਆ ਨਾ, ਉਹਦੇ ਕਰਕੇ ਆ, ਜਾ ਹੀ ਨਹੀਂ ਸਕਦੇ। ਲੈ ਬਈ ਆ ਮੜਾ ਪਾਣੀ ਵਾਲੀ ਕਰਤਾ, ਮੜਾ ਚੱਕਤਾ। ਹੁਣ ਉੱਥੇ ਆ ਨਾ ਚੜਾ ਜੇ। ਧਿਆਨ ਨਾਲ, ਜੇ ਤੈਨੂੰ ਚਲਾਉਣੀ ਆਉਂਦੀ ਹੈ ਤਾਂ, ਨਹੀਂ ਰਹਿਣ ਦੀ ਕੋਈ ਚੱਕਰ ਨਹੀਂ। ਪਹਿਲੇ ਪੱਕੇ ਵਾਲਾ ਤਾਂ ਕਰਦਾ ਜਾਂਦਾ। ਹਾਂ ਚੱਲ ਕੋਈ ਨਹੀਂ। ਵਾਹ ਵਾਹ, ਆ ਸਾਰਾ ਸੁਦਾ ਨੂਣ ਆ ਇਹ, ਜਿਹਨੂੰ ਅੰਗਰੇਜ਼ੀ 'ਚ ਸਾਲਟ। ਔਰ ਥਾਣੇਦਾਰ ਖੜਾ ਬਲਵਿੰਦਰ, ਇਹ ਰਿਸ਼ਵਤ ਲੈਂਦਾ ਫੜਿਆ ਗਿਆ ਸੀ। ਤੈਨੂੰ ਪਤਾ ਇਹ ਗੱਲ? ਪੀਜ਼ਾ ਹੱਟ ਉਹ ਪੀਜ਼ਾ ਰਿਹਾ ਨਹੀਂ ਹੁਣ ਇੱਥੇ, ਨਾ ਹੀ ਰਹੇ ਬਰਗਰ, ਨਾ ਹੀ ਪੀਜੇ ਜ਼ੋਰ ਜਵਾਨਾਂ ਦੇ। ਦੇਖ ਇੱਧਰ ਇੰਨੀ ਕੋਈ ਖਾਸ ਗੱਲ ਨਹੀਂ ਹੈਗੀ ਵੈਸੇ। ਹੋਏ ਹੋਏ ਓਏ ਹੋਏ ਹਾਂ ਸਟਾਪ ਹੈ। ਕੋਈ ਜੀ ਸਟਾਪ ਸਾਈਨ ਰੋਕ ਲਾ, ਉਧਰ ਪੁਲਿਸ ਵਾਲਾ ਤਾਂ ਖੜਾ, ਇੱਥੇ ਥਾਣਾ ਨਾਲ ਹੀ ਆ। ਉਹ ਤਾਂ ਜੀ ਉਧਰੋਂ ਉਹ ਹੈਲੀਕਾਪਟਰ ਨਾਲ ਜਾ ਕੇ ਲੈ ਜਾਂਦਾ ਸਣੇ ਗੱਡੀ, ਛਡਾਉਣਾ ਵੀ ਨਹੀਂ ਕਿਸੇ ਨੇ। ਇਹੋ ਜਿਹੇ ਮੌਸਮ 'ਚ ਜ਼ਮਾਨਤ ਮੰਡੇ ਤੱਕ ਹੁੰਦੀ ਆ, ਤੇ ਅੱਜ ਕੀ ਦਿਨ ਆ ਭਲਾ? ਥਰਸਡੇ ਅੱਜ। ਉਹਦੇ ਪੰਪ ਸਾਰੇ ਬੰਦ ਨੇ। ਸ਼ਿਟ ਮੈਨ, ਤੇ ਕੰਮ ਸਾਰਾ ਸਟਾਪ ਸਾਈਨ ਬਣਿਆ ਹੋਇਆ ਹੁਣੇ। ਬਿਜਲੀ ਆਉਂਦੀ ਨਹੀਂ, ਦੇਖ ਬਹੁਤ ਧਿਆਨ ਨਾਲ ਜਾਣਾ ਪੈਂਦਾ, ਟਿਚਕੂ ਟਿਚਕੂ ਕਰਕੇ। ਲਓ ਜੀ ਯਾਰਡ 'ਚ ਮਾਰਤੀ ਐਂਟਰੀ। ਹੁਣ ਦੇਖੋ ਕੀ ਬਣਦਾ। ਟਰੱਕ ਤਾਂ ਸਾਰੇ ਸਾਰੀ ਉਹ, ਮੈਂ ਕਹਿੰਦਾ ਬੈਟਰੀਆਂ ਫਰੀ ਜੇ ਲੱਗਦੀਆਂ ਮੈਨੂੰ। ਮੀਂਹਾਂ ਦੀ ਕਿਤੇ ਸ਼ਾਪ ਖੋਲੀ ਹੋਵੇ ਨਾ, ਗੱਲ ਬਣ ਜਾਣੀ ਆ। ਟੋਇਆਂ ਤੋਂ ਬਚਾ ਕੇ ਜੀ ਚੱਲ। ਯਾਰਡ ਵੀ ਸਾਰੀ ਫਾਕਟ ਕੀਤੀ ਪਈ। ਇਹਨੂੰ ਕਿੰਨੀ ਵਾਰ ਕਿਹਾ ਪੱਕੀ ਕਰਾ ਲਾ, ਪੱਕੀ ਕਰਾ ਲਾ, ਕਿੰਨੀ ਵਾਰ ਕਿਹਾ ਸੀ। ਮੈਂ ਕਿਹਾ ਉੱਧਰ ਪੱਕੀ ਕਰਾ ਲਈ ਦੂਜੇ ਪਾਸੇ। ਇੱਧਰ ਮੈਂ ਇੱਥੇ ਵੀ ਗੱਡੀ ਵੀ ਕਢਾਉਣੀ ਆ ਇਹਨਾਂ ਤੋਂ, ਉਹ ਕਰਾਉਣੀ ਆ ਬਫਰ ਜੇ ਮੜੀ ਕਰਾ ਕੇ। ਇੱਥੇ ਖੜੀ ਅੰਦਰ ਮਰਸਡੀ ਕਿਹੜੀ ਦਿਨ ਮੈਂ ਕਹਿੰਦਾ ਮਰਸੀਡੀਜ਼ ਹਾਂ, ਜਿਹੜੀ ਜਮੀ ਚੱਪੀ ਪਈ ਹੈ। ਨਹੀਂ ਨਹੀਂ ਸਾਈਡ ਹੀ ਲੱਗੀ ਹੋਈ ਹੈ ਮਾੜੀ। ਆ ਵੀ ਸਾਰੀਆਂ ਇੰਸ਼ੋਰੈਂਸ ਵਾਲਿਆਂ ਨੇ ਖੜੀਆਂ ਨੇ। ਆਹਾ ਸਾਡਾ ਯਾਰ ਡੋਰ ਖੋਲ ਕੇ ਸ਼ਾਇਦ ਹੁਣ ਲੱਗਦਾ ਨਹੀਂ ਬੰਦ ਨੇ। ਮਕਸੀਕੇ ਤੋਂ ਹੀ ਨਹੀਂ ਨਿਕਲਦੇ ਬਰਫ਼ 'ਚ। ਹੁਣ ਘਰੇ ਟਾਕੋ ਬਰੀਟੋ ਚੱਲ ਰਹੇ ਆ ਉਹਨਾਂ ਦੇ। ਟਰੱਕ ਕੋਲ ਲਾ ਯਾਰ, ਮਿੱਟੀ ਵਾਜਾ ਮਾਰਦੀ ਮੈਨੂੰ, ਮਿੱਟੀ ਵਾਜਾ ਮਾਰਦੀ। ਜਿਵੇਂ ਕਿ ਤੁਸੀਂ ਦੇਖ ਰਹੇ ਹੋ, ਇਹਨਾਂ ਦਾ ਆ ਗਿਆ ਵੀ ਨਵਾਂ ਟਰੱਕ GST। ਇਹ ਮੈਨੂੰ ਲੱਗਦਾ ਉਹ ਆ ਬੰਦਾ ਜਿਹੜਾ ਸਰਦਾਰ ਜਿਹਾ, ਉਹੀ ਆ ਜਿਹੜਾ ਉਦੋਂ ਉਹ ਦਿੱਲੀ ਵਾਲੀ ਦਾ ਲੱਗਦਾ। ਮੈਨੂੰ ਆ ਕੇ ਕਹਿੰਦਾ ਸਤਿ ਸ਼੍ਰੀ ਅਕਾਲ ਵਿਚਾਰੇ ਵਾਧੂ। ਆਹੋ ਆੜੀ ਉਹਦੇ ਵਿਚਾਰੇ ਦਾ ਕੀ ਬਣੂ ਦੁਨੀਆ। ਕਿੱਥੇ ਖੜਾ ਝੋਟਾ। ਵਾਓ ਗਾਡ ਡੈਮ ਕੰਮ ਹੋਇਆ ਪਿਆ ਮੇਰੇ ਵੀਰੋ। ਲਾਉਣੀ ਸੌਖੀ ਆਈ ਤਾਂ ਮੂਹਰੇ ਲੱਗ ਜਾਣੀ ਹੈ ਨਾ। ਆਹੋ
ਹੱਡ ਖੋਲ ਕੇ ਲੱਗ ਜਾਣੀ ਜੀ ਪਤਾ ਕੋਈ ਸੈਲਫ ਸੁਲਫ ਨਾ ਮਾਰੀ ਅੱਧਾ ਘੰਟਾ ਸਹੀ ਗੱਲ ਮੈਂ ਕਿਹਾ ਉੱਠੂ ਚੱਲ ਇਧਰ ਕੁੰਜੀ ਚੱਕ ਲੈ ਟਰੱਕ ਦੀ ਮੈਂ ਕਹਿੰਦਾ ਮਾੜਾ ਜਿਹਾ ਬਰਫ਼ 'ਚ ਲਿਟ ਕੇ ਨਾ ਚੱਲੀਏ ਗਾਡਾਈਮ ਕੰਮ ਹੋ ਗਿਆ ਜਿਵੇਂ ਹੁਣ ਜਮੀ ਬਰਫ਼ ਦਿਖੀ ਹੈ ਉਹ ਤਾਂ ਪੋਲੀ ਜੀ ਆ ਹਜੇ ਬਾਬੇ ਆ ਖੋਲੀ ਬੰਪਰ ਗਲਾਵ ਦੇ ਮੱਛੀ ਤਾਂ ਖਾਧੀ ਹੋਈ ਆ ਹੜ ਓਏ ਕੱਢ ਦਾਂਗੇ ਇੱਕ ਚੀਜ਼ ਤਾਂ ਫੜ ਲਾ ਤੇਰੀ ਜੇ ਡਿੱਗ ਪਿਆ ਮੇਰਾ ਹਾਸਾ ਨਹੀਂ ਰੁਕਣਾ ਮੈਂ ਪਹਿਲਾਂ ਹੀ ਦੱਸਤਾ ਮੁੜ ਕੇ ਕਹਿੰਗਾ ਮੈਨੂੰ ਹੱਸੀ ਜਾਂਦਾ ਉਧਰੋਂ ਖੋਲਤੇ ਕੱਢਦਾ ਜੰਪਰ ਯਾਰ ਸਾਹ ਤਾਂ ਲੈ ਲਾ ਪਤਾ ਨਹੀਂ ਕੀ ਆਤਾ ਪੰਜਾਬੀਆਂ ਨੂੰ ਸਨੋ ਦੇਖਦੇ ਸਾਰੀ ਕੋਹ ਨਾ ਕੋਹ ਦੇਖਣ ਲੱਗ ਗਏ ਲਾਲ ਰੰਗ ਦੀ ਨੀ ਬਿੱਲੋ ਲਾਲ ਰੰਗ ਦੀ ਮਾਰਾ ਟ੍ਰੇਲਰ ਦੀਆਂ ਬ੍ਰੇਕਾਂ ਵੀ ਨਹੀਂ ਉਹ ਹੋਣੀਆਂ ਰਿਲੀਜ਼ ਬੁਲਟ ਦਾ ਬੇੜਾ ਬਹਿ ਗਿਆ ਲਓ ਜੀ ਅਪਡੇਟ ਟਰੱਕ ਹੋਇਆ ਨਹੀਂ ਸਟਾਰਟ ਪੂਰਾ ਅੱਧਾ ਘੰਟਾ ਕਿੰਨਾ ਟਾਈਮ ਅੱਧਾ ਘੰਟਾ 30 ਮਿੰਟ ਕੀ ਟਾਈਮ ਹੋਇਆ ਹੁਣ ਨਹੀਂ ਫਰਿੱਜਾਂ ਫਰੂਜਾਂ ਬੰਦ ਨੇ ਸਾਰਾ ਕੁਝ ਬੰਦ ਆ ਉਹ ਨਹੀਂ ਸਾਰਾ ਕੁਝ ਬੰਦ ਆ ਭਰਾਵਾ ਸਤਿ ਸ੍ਰੀ ਅਕਾਲ ਤੁਹਾਨੂੰ ਸਾਰਿਆਂ ਵਿਚਾਰਿਆਂ ਨੂੰ ਸਤਿ ਸ੍ਰੀ ਅਕਾਲ ਤੁਹਾਨੂੰ ਦੁੱਖਾਂ ਦੇ ਮਾਰਿਆਂ ਨੂੰ ਨਹੀਂ ਬਈ ਕਿਵੇਂ ਧੌਣ ਕੱਢੀ ਆ ਤੀਜੀ ਭੈਣ ਭਤੀਜੀ ਕਰਨ ਲੱਗਿਆ ਮੈਂ ਹੁਣ ਆਊ ਗਲਾਵ ਚੱਕ ਕੇ ਤਾਂ ਹੁੰਦਾ ਰਹਿ ਗਿਆ ਫੇਰ ਮਾਰਾਂ ਇੱਕ ਵੇਲਾ ਹੁਣ ਤਾਂ ਦੇਖੀ ਨਾ ਪਹਿਲਾਂ ਹੀ ਮਾੜੀ ਜੀ ਮਾਰ ਡੱਬੀ ਰੱਖਦਾ ਪਹਿਲਾਂ ਹੀ ਵਿੱਚ ਆਕੜਿਕ ਘੜਿਕ ਕਰਨ ਲੱਗ ਜਾਂਦਾ ਚੱਲ ਦੇਖ ਤਾਂ ਲੈ ਰਹਿਣ ਦੀ ਚਲੋ ਜੀ ਗੱਲ ਕੱਲ ਤੇ ਪਾਤੀ ਲਾ ਦੇ ਹੋਟਾਂ ਫਿਰ ਨਾ ਯੋਰ ਜੱਟ ਦੀ ਮੋਟਰ ਦੇ ਵਿੱਚ ਗੱਲ ਬੈਟਰੀ ਤੇ ਖੜੀ ਆ ਲੋ ਜੀ ਟਰੱਕ ਤਾਂ ਨਹੀਂ ਸਟਾਰਟ ਹੋਇਆ ਸੋ ਉਹ ਜਵਾਕ ਬੈਠਾ ਸਨੋਮੈਨ ਬਣਾਉਣਗੇ ਵਾਹ ਆਪਣੇ ਤਾਂ ਹੁੰਦਾ ਆਪਣੇ ਜਵਾਕਾਂ ਨੂੰ ਚਲੀ ਜਾਂਦਾ ਕੰਬਲਾਂ ਚ ਲਵੇਟ ਲਓ ਆਪਣੇ ਖੇਲਣ ਦਿੱਤਾ ਹੀ ਨਹੀਂ ਇਹਨੇ ਬਿਮਾਰ ਹੋ ਜਾਣਾ ਮਾੜਾ ਕਹਿ ਕੇ ਦੇਖਿਆ ਵੀ ਜਵਾਕ ਵਾਓ ਬਾਹਰ ਸਵਿਮਿੰਗ ਪੂਲ ਬਣਾਇਆ ਆ ਪੰਪ ਤੋਂ ਤੇਲ ਮਿਲਿਆ ਸੀ ਕੱਲ ਕਢਾਣੀ ਵਾਲੇ ਦੇ ਨਹੀਂ ਆ ਬੰਦ ਨੇ ਪੰਪ ਚਾੜੇ ਹੋ ਜਾਂਦੇ ਨੇ ਪੀਲੇ ਪੀਲੇ ਜਿਹੇ ਉੱਤੇ ਲਾਈਟ ਹੀ ਹੈ ਨਹੀਂ ਇਧਰ ਬੰਦ ਆ ਪਾਵਰ ਹੈ ਨਹੀਂ ਉਹਦੇ ਹਵਾ ਦਾ ਦੇਖ ਲਾ ਦਰਖਤਾਂ ਦਾ ਤਾਂ ਕੀ ਬਣਾਇਆ ਪਿਆ ਉਹਨਾਂ ਨੇ ਹੁਣ ਮੈਨੂੰ ਜ਼ਿਆਦਾ ਨਹੀਂ ਛੱਡ ਕੇ ਇੱਕੋ ਲੱਗਦਾ ਕਰਤੀ ਨੇ ਸੁਣਾਉਣੇ ਹੁਣ ਥੋੜੀ ਜ਼ਿਆਦੇ ਆ ਹਾਂ ਰਹਿ ਕੇ ਸੱਜਣਾ ਦੂਰ ਫਰਕ ਤਾਂ ਪੈ ਹੀ ਜਾਂਦਾ ਹੁਣ ਹਵਾ ਚੱਲ ਪਈ ਨਾ ਉਸਤਾਦ ਹਵਾ ਵੀ ਦੇਖ ਲਾ ਉਹਦੇ ਨਾਲ ਵੀ ਕਿੰਨਾ ਫਰਕ ਪੈਣਾ ਫਰੀਵੇ ਬੰਦ ਕੀਤੇ ਹੋਏ ਨੇ ਮੇਰੇ ਵੀਰੋ ਥੱਲੇ ਫਰੰਟ ਏ ਰੋਡ ਹੁੰਦਾ ਜਿਹੜਾ ਉਹੀ ਚੱਲ ਰਿਹਾ ਫਰੀਵੇ ਇੱਧਰ ਆ ਸਾਰਾ ਕਲੋਜ਼ ਆ ਉੱਧਰ ਵੀ ਸਾਰੇ ਲੋਕ ਫਰੰਟ ਏ ਰੋਡ ਯੂਜ਼ ਕਰ ਰਹੇ ਨੇ ਜਾਣਾ ਘਰਾਂ ਘਰਾਂ ਵਿੱਚ ਦੀ ਹੋ ਕੇ ਜਾਣਾ ਪੈਂਦਾ ਭਾਜੀ ਕੋਲ ਇਨਫੋਰਮੇਸ਼ਨ ਜ਼ਿਆਦਾ ਹੁੰਦੀ ਹੈ ਕਿਉਂਕਿ ਇਹ ਰੋਡ ਵਾਲਿਆਂ ਨਾਲ ਗੱਲ ਹੁਣ ਜਾੜ ਜਾਇਆ ਦੇਖੀ ਆ ਘਰਾਂ ਬੱਲੇ ਆਹੋ ਮੈਂ ਕਿਹੜਾ ਕਹਿੰਦਾ ਤੂੰ ਝੂਠ ਬੋਲਦਾ ਯਾਰ ਮੈਂ ਤਾਂ ਆਪ ਇਹੀ ਗੱਲ ਕਹਿ ਰਿਹਾ ਵੀ ਤੂੰ ਸਹੀ ਹੈ ਮਾੜਾ ਜੀ ਜਿੰਨੀ ਗੱਲ ਤੂੰ ਜਾਇਜ਼ ਰੱਖੇਗਾ ਨਹੀਂ ਉਹ ਵੀ ਬੰਦ ਕੀਤੀ ਹੈ ਫਰੀਵੇ ਤਾਂ ਨਹੀਂ ਖਲੋ
ਤਾਂ ਕਲੋਜ਼ ਹੀ ਰਹਿਣਗੇ ਮੇਰੇ ਹਿਸਾਬ। ਉਮਰ ਭਰ ਦੀ ਕਰਦੇ ਕੱਢਣ ਵਾਲੇ ਕੱਢੀ ਜਾਂਦੇ ਆ ਸਾਈਡਾਂ ਤੋਂ ਦੀ ਕਿੰਨਾਂ ਨੇ ਮੌਤ ਨਾ ਯਾਰ ਜਿੰਨਾਂ ਨਾਲ ਉਹ ਤਾਂ ਫਿਰ ਤੈਨੂੰ ਪਤਾ ਹੀ ਲਿਖਿਆ ਮਰਨ ਨੂੰ ਨਾ ਡਰਦੇ ਉਹ ਜਾ ਸਕਦੇ ਮੌਤ ਨਾਲ ਖੇਡਦੇ ਮਲੰਗ ਨਹੀਂ। ਇੱਥੇ ਜਿਹੜੀ ਗਾਂ ਡਿੱਚ ਆਉਣੀ ਆ ਉੱਥੇ ਪਈਆਂ ਸੀਗੀਆਂ 3 ਗੱਡੀਆਂ 4 ਹੀ ਟਾਇਰ ਉੱਪਰ 2 ਗੱਡੀਆਂ ਨੇ। ਇੱਥੇ ਸੱਜੇ ਹੱਥ ਠੇਕਾ ਬਸ ਘਰਾਂ ਤੱਕ ਪਹੁੰਚ ਹੀ ਗਏ। ਜਦੋਂ ਠੇਕਾ ਆ ਜਾਂਦਾ ਫਿਰ ਪਤਾ ਲੱਗ ਜਾਂਦਾ ਵੀ ਆਲਮੋਸਟ ਸਪੈਕਸ ਵਾਹ ਬੰਦ ਹੋਣਾ ਜਦ ਲਾਈਟ ਹੈ ਨਹੀਂ ਯਾਰ ਅੰਦਰ ਹੁਣ ਕਿੰਨੀ ਸੀਨ ਮਰੀ ਹੋਣੀ ਆ ਜਨਰੇਟਰ ਸਹੀ ਗੱਲ ਆ। ਕਿਤੇ ਕੈਸ਼ੋ ਕੈਸ਼ ਹੀ ਕੰਮ ਕਰ ਦਿੰਦੇ ਨੇ ਨਾਲ ਇੱਕ ਬਿਲਡਿੰਗ ਹੋਰ ਲੈ ਲੈਣੀ ਸੀ ਇਹਨਾਂ ਨੇ। ਧੰਨ ਜਿਗਰਾ ਕੈਨੇਡਾ ਵਾਲਿਆਂ ਦਾ ਬਾਈ ਕਿ ਨਹੀਂ। ਕੈਨੇਡਾ ਹੀ ਆ ਉੱਥੇ ਸਾਰੀਆਂ ਚੀਜ਼ਾਂ ਪਹਿਲਾਂ ਹੀ ਆਹੋ ਪਹਿਲਾਂ ਪ੍ਰਪੇਅਰ ਰਹਿੰਦੇ ਨੇ। ਹੁਣ ਆਪਾਂ ਤਾਂ ਇੱਥੇ ਚੱਲ ਹੁਣ ਕਿੰਨੇ 20 ਸਾਲਾਂ ਬਾਅਦ ਪਈ ਆ 100 ਕਿਲੋ ਕਣਕ ਦਾ ਮਰ ਗਿਆ ਖੜੇ ਦੁਬਾਰਾ ਕਿਸੇ ਦਾ ਆ ਫੂਡ ਵਾਲੇ ਆ ਬੈਂਡੀਜ਼ ਦੇਖ ਲਈ ਬੈਂਡੀਜ਼ ਖੋਲ ਕੇ ਰੱਖੀ ਹੋਣੀ ਆ ਉੱਥੇ ਉਹਨਾਂ ਨੇ। ਕੱਲ 4 ਮੀਲਾਂ ਦੀ ਲਾਈਨ ਲੱਗੀ ਹੋਈ ਸੀ। ਬੰਦ ਅੱਜ ਲਾਈਟ ਹੀ ਹੈ ਨਹੀਂ। ਹਾਂ ਲਾਈਟ ਭੱਜ ਗਈ ਬਾਬੇ ਫੇਰ ਮੈਂ ਕਹਿੰਦਾ ਤੇਲ ਤੂਲ ਵੀ ਮੁੱਕ ਗਿਆ ਆਪਾਂ ਵਧੀਆ ਰਹਿ ਗਏ ਭਰਾ ਗਏ। ਗਾਡ ਡੈਮ ਕੰਮ ਵਾਹ ਕੰਮ ਕੀਤਾ ਉੱਥੇ ਖੜੀਆ ਸੋਈ ਤੈਨੂੰ ਦੱਸਿਆ ਵੀ ਟੈਂਕੀ ਅੱਜ ਆਪਣਾ ਤਾਂ ਆਪਾਂ ਫੁੱਲ ਕਰਕੇ ਗੱਡੀ ਦਾ ਤੇਲ ਸੋਹਣੀ ਐਚ ਵੀ ਬੰਦ ਕਰਤਾ ਹੋਣਾ ਤਾਂ ਆਪਾਂ ਵਧੀਆ ਰਹਿ ਗਏ। ਜਿਹੜਾ ਲੈ ਗਏ ਆ ਗਈ ਉਹੀ ਟੈਂਕੀ ਜਿਹੜੀ ਪਹਿਲਾਂ ਦਿਖਾਉਂਦਾ ਸੀ ਮੈਂ। ਸਾਡੇ ਨਾਲ ਦੇ ਪਿੰਡ ਪੋਨੇ ਹੁੰਦੀ ਸੀ ਉੱਥੋਂ ਪਾਣੀ ਆਉਂਦਾ ਸੀ ਸਰਕਾਰੀ ਡਿਊਟੀ ਕਿ ਨਹੀਂ। ਆ ਤਾਂ ਪਲਿਆ ਹੀ ਸਰਕਾਰੀ ਪਾਣੀ ਪੀ ਗਿਆ। ਗੱਡ ਖੁੱਲਾ ਹਜੇ ਤੱਕ ਵਾਹ ਦੇਖ ਗੱਡ ਖਾਨਾ ਬਾਈ ਲੋਕੀ ਘਟ ਕੇ ਦੇਖ ਲਾ ਅੰਦਰ ਵੜ ਕੇ ਵੀ ਰਾਤ ਦਾ ਗੱਲ ਕੁਛ ਨਹੀਂ ਇਹਨਾਂ ਨੇ ਠੋਕਣਾ ਇਹਨਾਂ ਨੇ ਠੋਕਣਾ ਔਖਾ ਹੀ ਆ ਬਈ। ਪਤਾ ਨਹੀਂ ਕੀ ਕੁਛ ਹੋਈ ਜਾਂਦਾ ਧਰਤੀ ਤੇ। ਤੈਨੂੰ ਪਤਾ ਸੀ ਇਹ ਕੁਛ ਹੋਣਾ ਧਰਤੀ ਤੇ ਪਹਿਲਾਂ ਦੱਸਦੇ ਸੀ ਹਫ਼ਤਾ ਪਹਿਲਾਂ ਤੈਨੂੰ ਪਹਿਲਾਂ ਹੀ ਕਿਹਾ ਜਾਇਜ਼ ਰੱਖਿਆ ਦੱਸਦਾ ਸੀ ਪੈਦਲ ਉਹ ਤੋਂ ਗੱਡੀ ਓਏ ਬਸ ਇਹਨੇ ਹਿੱਲਣਾ ਹੁੰਦਾ। ਆ ਫੂਕ ਤੇ ਜਿਹੜੀ ਹਾਲੀ ਚੱਲਦੀ ਆ ਮਾੜੀ ਮੋਟੀ ਇਹ ਓਏ ਹੌਲੀ ਹਾਸੇ ਦਾ ਤਮਾਸ਼ਾ ਬਣ ਜਾਂਦਾ ਹੁੰਦਾ। ਅੰਦਰ ਹੀ ਚਲਿਆ ਜਾਵਾਂ ਇਹਨੇ ਹਟਣਾ ਨਹੀਂ ਚੌੜਦਾ। ਲੈ ਲਾ ਪਤਾਵੜਾ ਇੱਥੋਂ ਹੁਣ ਕਰਤਾ ਕੰਮ ਉਹੀ ਜਾਨ ਤਾਂ ਹੈਗੀ ਆ। ਉਹ ਲਾ ਦੇ ਇਹਨੂੰ ਲਾ ਦੇ ਮੇਰਾ ਵੀਰ ਲਾ ਦੇ। ਪਹਿਲਾਂ ਬਹੁਤ ਵਧੀਆ ਦਿਨ ਨਹੀਂ ਚੱਲਦੇ ਹੈਗੇ। ਟਿਕਦਾ ਨਹੀਂ ਹੈਗਾ ਫਿਰ ਤਾਂ ਕਹਿਣਾ ਚੱਕ ਤਾਂ ਇਹਨੂੰ ਦੇਖੀ